ਜਿਹੜਾ ਅੰਦਰ ਰੇਟ ਨਾ ਜੀ ਜਿਹੜਾ ਅੰਦਰ ਰੇਟ ਨਾ ਜੀ ਸਰਕਾਰੀ ਉਹ ਬਾਉਂਡਰੀ ਵਾਲ ਦਾ ਫਰਕ ਕਿੱਥੇ ਹੋਈ ਹੈ ਕਿਉਂਕਿ ਮੈਨੂੰ ਪਤਾ ਹੁੰਦਾ ਸਾਰੀ ਹਰ ਗੱਲ ਦਾ ਇਹ ਖਾਲੀ ਸਾਡੀ ਮਿਹਨਤ ਨਾਲ ਮਿਲੇ ਇਸ ਤਰ੍ਹਾਂ ਫਾਇਦਾ ਕੋਈ ਹੁੰਦਾ ਲੈ ਆਂਦਾ ਬੰਦ ਦੀ ਆ ਇਹ ਟੋਕਾ ਜਿਹਾ ਬਣਾਇਆ 40 ਛੋਟਾ ਟੋਕਾ ਬਣਾਇਆ 40 ਪੂਰਾ ਪੂਰਾ ਇਹ ਚਲਾਉਣ ਦੀ ਮਰਜ਼ੀ ਬੜੀ ਜੀ ਹਰ ਵਾਲੇ ਚਲਾ ਸਕਦਾ ਜੀ कारीगरी लगती है हर काम कारीगरी बंदा मैं जो अपना वीडियो वास्ते अच्छा मेरे क्या पड़ती है एक वीडियो बनानी है को फ्रंट बाजू बना बस